प्राइम डिबेट विच तुहाडा स्वागत है। पंजाब सरकार ने बजट दौरान कोई नवे टैक्स नहीं लगाए, अजिहे विच कई सवाल उठे सन कि जदों कमाई नहीं होगी तो सरकार काम किवें करेगी। हुण करीब दो महीनों बाद कर्जे विच डुबी प्रकाश सिंह बादल सरकार ने पंजाब नूं पैसों की किल्लत विचों कढ़न लई नवीं सोच अपनाई है। पंजाब विच जल्द ही पेशेवर कर यानी कि प्रोफेशनल टैक्स लगाउण उत्ते विचार किया जा रहा है। जेकर तुसी डॉक्टर, इंजीनियर, वकील, अध्यापक जां फिर कोई केंद्रीय जां सरकारी मुलाजम हो जां फिर तुहाडा अपना कारोबार है अते जेकर तुसी पंजाब च काम करदे हो तो आने वाले दिनां च तुहाडी जेब होर ढिल्ली होण जा रही है। पंजाब सरकार सूबे च काम कर रहे मुलाजमां अते अपना कारोबार कर रहे लोकां ते प्रोफेशनल टैक्स लगाउण दी तैयारी च है। कहा जा रहा है कि सरकार व्यक्ति की आमदन के मुताबिक 1000 to 2500 रुपए तक का पेशेवर टैक्स लगा सकती है। इस नाल सरकार दे खजाने च 500 करोड़ रुपए तो वाधा वाधा हो जाएगा। पंजाब प्रोफेशनल टैक्स लगाउण वाला देश दा 10वां सूबा होगा अते टैक्स की दर भी इन्हां सूबियां नालों सब तो वध होगी। पंजाब सरकार दे इस कदम से सियासत भी शुरू हो गई है। प्रदेश कांग्रेस ने इसका विरोध शुरू कर दिता है। सरकार ते दोष लगाए जा रहे ने कि इस नाल सिर्फ शहरी आवाम नूं निशाना बनाया जा रहा है। उधर पंजाब च श्रोमणी अकाली दल दी सहयोगी भाजपा भी इस फैसले तो थोड़ा नाराज नजर आ रही है क्योंकि यह उन्होंने शहरी वोट बैंक नूं चोट पहुंचा सकता है। बहरहाल कर्ज च डुबी पंजाब सरकार फिलहाल किते ना किते अपना खाली खजाना भरन की कोशिश च लगी है। जाहिर है इस नाल सरकार नूं माली फायदा तो पहुंचेगा पर सियासी नुकसान तो भी इनकार नहीं किया जा सकता। फिर सवाल यह भी है कि जब सरकार एक तबके नूं रियायतां दा टोकरा भर भर के दे रही है तो दूजे तबके दी जेब कतरन दा की मतलब है। इस मुद्दे ते गलबात करने लई साडे नाल स्टूडियो विच मौजूद ने प्रोफेसर हरकिशन सिंह मेहता जो एक अर्थशास्त्री ने, बलदेव सिंह सिद्धू जो पंजाब विच पहला बतौर एडिशनल डेप्यूटी कमिश्नर काम कर चुके ने अते हुण एक वकील ने, अते डॉक्टर एस एस सोडी जो इंडियन मेडिकल एसोसिएशन दे मैंबर ने। तुहाडा सारयां दा इस स्टूडियो विच बहुत बहुत स्वागत है। प्रोफेसर मेहता, मैं तुहाडे नाल शुरू करना चाहवांगी, जिहड़ा पंजाब सरकार ने प्रोफेशनल टैक्स जिहड़ा लगाउण दा प्रपोजल रख्या हैगा, तुहाडे हिसाब नाल इह किन्ना कु सही है ते जिहड़े प्रोफेशनल्स ने उहनां दे गले जिहड़ा हैगा किस तरीके नाल उतरेगा है? इह सिर्फ टैक्स दी गल नहीं है, गल समझदी है बहुत ज्यादा हद तक। पंजाब दी समस्या इह बहुत ज्यादा वड्डी नहीं है कि होर पैसे कित्थों आण। हां जी, पंजाब दी पंजाब दे अगर सारे हिंदुस्तान दे किसी भी सूबे नालों इतने जो पंजाब गवर्नमेंट का अपना एक्सपेंडिचर है वो बहुत हाई है, मतलब रिलेटिव टू इट्स स्टेट डोमेस्टिक प्रोडक्ट। ओके, वो उत्थे काट करने की जरूरत है बड़ी सख्त। मिसाल के तौर पर हुण पुलिस का खर्चा तो कोई अंत ही नहीं। अज तो 30-35 साल पहले 100 करोड़ तो भी घट खर्च होता सीगा पुलिस से, हुण किन्ना ही है। अगर असि पुलिस नूं रिटेन करना वे तो एक बड़ी छोटी जी प्रपोजल है, इन्नी सारी इलिसिट लिकर निकलती है पंजाब विच। जे असि इलिसिट लिकर के उपर उसका नॉकडाउन कर दिए उन्हूं, हाँ जी, वह सारा लीगल चैनल के विचों आने लग पवे पैसा, तो बहुत बड़ा पैसा इकट्ठा किया जा सकता है। और उसके लिए पुलिस फोर्स का इस्तेमाल भी असि कर सकते हैं, जी इन्नी सारी सरप्लस साडे कोल पुलिस फोर्स है जी, कि VIPs की बड़े स्मॉल ऑफिसर्स, राइट, इवन डेप्टी सुपरिंटेंडेंट ऑफ पुलिस समटाइम्स हैज अ प्रोटेक्शन ऑफ अबाउट 4 or 5 पुलिसमैन। इन माय नेबरहुड इन मोहाली दूसरा सेकंड SSP वाज देयर, ही वाज लिविंग इन ए प्राइवेट हाउस फॉर अबाउट 6 months, और एवरी डे देयर यूज्ड टू बी समथिंग लाइक 100 पुलिसमैन देयर इन द स्ट्रीट। वैसे मैं तो मैं तुम पूछना चाहूंगी, मैं आप जी है प्रोफेशनल हैगी है, जो मैं आपके हिसाब से सोचा मैं एक सर्टन एजुकेशन जी है प्राप्त की है इस लैवल से पहुंचने लिए, मेरे पेरेंट्स ने मेरे उत्ते पैसा खर्च किया, मैं एक सर्टन इनकम ब्रैकेट के फॉल कर रही हूं, मैं ऑलरेडी जो है वो टैक्स पे कर रही हूं, तो हूं यह वक्रा टैक्स मैं क्यों पे करा? एक्चुअली जी स्टेट और सेंट्रल गवर्नमेंट डिवीजन है ना, उस दे विच इको टैक्स ही है, डायरेक्ट इन टैक्स स्टेट गवर्नमेंट सिर्फ एक ही है जो लगा सकती है, और बाकी सारे इनडायरेक्ट टैक्सेस हैं इन्हां दे, चाहे वो कस्टम अपना सॉरी एक्साइज ड्यूटी हो, चाहे वो सेल्स टैक्स हो, या अजकल जिन वैट कहते होर हो, प्रोफेशन टैक्स ही है। Okay. लेकिन अज तक पंजाब के इतिहास मैं जिन्हें याद है, मैं तो सिर्फ एक बार प्रोफेशन टैक्स दिता सीगा कोई 50 साल पहला, वो जिस वे कुरुक्षेत्र यूनिवर्सिटी बननी सी उसके लिए उन्होंने 2 या 3 करोड़ रुपया इकट्ठा करना सीगा, उस वे असि 10-20-25-25-30-30 रुपए साडे उपर टैक्स लगे उस जमाने, यानी आई वाज अ टीचर एट दैट टाइम। तो मैं समझदा कि इस प्रपोजल नॉट ओनली मच मनी वुड कम, जिस सैगमेंट नूं इफेक्ट करने की कोशिश कर रहे हैं, ये जो सैगमेंट है मिडल क्लास का,
एक बड़ा सिग्निफिकेंट रोल प्ले कर रहा है सारी दुनिया दे विच। इनफैक्ट बाकी दुनिया दे विच मेन समस्या ही है वे कि डिमांड घट गई है। जे इफेक्टिव डिमांड घट जाएगी, जितना पैसा तुम जिस बंदे को मिडिल क्लास को ले लोगे उसका खर्चा जो घट जाएगा, जिससे लोग खर्चा घट जाएगा तो उस इंडस्ट्री नु इफेक्ट होगा, उस ट्रेड नु इफेक्ट होगा, जो ओवरऑल इकोनॉमी नु इफेक्ट होगा तो वैट घट जाएगा स्टेट का, एक पासों का फायदा होगा दूसरा नुकसान होएगा। सो इमेजिनेटिव जी है ना, इमेजिनेशन की बड़ी सख्त कमी है पंजाब सरकार। मैं बलदेव सिंह जी थानू पूछना चाहूंगी, ये जरा फैसला लेने की कोशिश कर रही है पंजाब सरकार, तुसी दे हक दे विचों या तुसी कितना कितना सोचते हो कि भी ये कदम सही नहीं है? देखो ये है भी साडा आजादी के इतिहास लेके किसी वेले सानू साडे लीडर जिहड़े है उन्होंने लोड़ सी, पोलीटिकल बंदे की लोड़ सी। हाँ जी, हुण इस टाइम ते सानू सोशो इकोनॉमिक पोलीटिकल लीडर की लोड़ है, जिहड़े इकोनॉमी नू समझदे होण, मेरी पोलीटिक्स ना खेडण। जिस तरह के पंजाब दी इकली पॉलिटिक्स ही खेडी जा रही है जी। और इहदे विच जिहड़ा हैगा हुण एक कॉमन मैन जिहड़ा है ओह पिसदा जा रहा है, राजनीति लीडर कर रहे ने और इंजॉय कर रहे ने। जिस तरह प्रोफेसर ने दस्या भी इह जिहड़े हुण अज भी बैयर्स की लै रहे ने कि स्टेशनरी घटा दिओ, राइट, इंप्लाइज घटा दिओ, क्लरिकल घटा दिओ, एयर कंडीशनर यूज घटा दिओ, राइट, किन्ने तुसीं घटा दोगे? इह कोई मैयर साडे नहीं गे, मैयर साडे इकोनॉमिक मैयर्स लैके ही असीं लै सकदे। ਜਿਹੜਾ ਹੁਣ ਪ੍ਰੋਫੈਸ਼ਨਲ ਟੈਕਸ ਲਾ ਰਹੇ ਆਰਟੀਕਲ 276(2) ਜਿਹੜਾ ਹੈਗਾ ਉਹ ਸਟੇਟ ਗਵਰਨਮੈਂਟ ਨੂੰ ਇੰਪਾਵਰ ਕਰਦਾ ਹੈ ਕਿ ਉਹ ਟੈਕਸ ਲਾ ਸਕਦਾ ਡਾਇਰੈਕਟ, ਔਰ ਉਹ ਵੀ ਸੀਲ ਜਿਹੜੀ ਹੈ 2500 ਰੁਪਏ ਦੀ ਹੈਗੀ। ਤਾਂ ਇਹਨਾਂ ਨੇ ਮੈਕਸੀਮਮ ਸੀਲਿੰਗ ਦੇ ਉੱਤੇ ਪਹੁੰਚ ਗਏ, ਰਾਈਟ, ਤੇ ਅਸੀਂ ਇੰਨਾ ਟੈਕਸ ਲਾ ਦਿੰਦੇ ਜੇ ਇੰਨਾ ਟੈਕਸ ਲਾਉਣਗੇ ਸਾਡੇ ਸੂਬੇ ਵਿੱਚ ਅੱਗੇ ਵੀ ਇੰਡਸਟਰੀ ਅਜੇ ਤੱਕ ਨਹੀਂ ਆ ਰਹੀ, ਔਰ ਇੱਥੋਂ ਇੰਡਸਟਰੀ ਸਾਰੀ ਪਲਾਨ ਕਰਕੇ ਦੂਜੇ ਸੂਬੇ ਜਾ ਚੁੱਕੀ ਹੈ। ਉਧਰੋਂ ਬਿਜਲੀ ਦਾ ਸੰਕਟ, ਇੱਕ ਵੀ ਯੂਨਿਟ ਬਿਜਲੀ ਦਾ ਇਨਕਰੀਜ਼ ਨਹੀਂ ਕੀਤਾ ਗਾ, ਸਾਡੇ ਥਰਮਲ ਪਲਾਂਟ ਲੱਗ ਰਹੇ ਨੇ, ਫਲਾਣੇ ਲੱਗ ਰਹੇ ਨੇ, ਉਹ ਗੱਲਾਂ ਬਾਤਾਂ ਜਿਹੜੇ ਪ੍ਰਾਈਵੇਟ ਪਲੇਅਰਸ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ। ਮਗਰ ਬਲਦੇਵ ਸਿੰਘ ਜੀ ਮੈਨੂੰ ਇਹ ਦੱਸੋ ਕਿ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਇਸ ਟਾਈਮ ਪ੍ਰੋਫੈਸ਼ਨਲ ਟੈਕਸ ਲਗਾਉਣ ਦੀ, ਇਹ ਪੰਜਾਬ ਕੋਈ ਪਹਿਲਾ ਸੂਬਾ ਤਾਂ ਹੈ ਨਹੀਂ ਜੋ ਇਹ ਸੋਚ ਰਿਹਾ ਪ੍ਰੋਫੈਸ਼ਨਲ ਟੈਕਸ ਲਗਾਉਣ ਨੂੰ, ਇਸ ਤੋਂ ਪਹਿਲਾਂ ਵੀ 10 ਜਿਹੜੇ ਸਟੇਟਸ ਹੈਗੇ ਨੇ ਉਹ ਲਗਾ ਚੁੱਕੇ ਨੇ। ਉਹਨਾਂ ਵਿੱਚ ਟੈਕਸ ਦਾ ਦਰ ਵੇਖੋ ਤੁਸੀਂ, 60 ਰੁਪਏ ਤੋਂ ਲੈ ਕੇ 200 ਰੁਪਏ ਤੱਕ ਦਾ ਹੈਗਾ ਮਹਾਰਾਸ਼ਟਰ ਚ। ਹਾਂਜੀ, ਮਹਾਰਾਸ਼ਟਰ ਵਿੱਚ ਤੇ ਦੂਜਿਆਂ ਵਿੱਚ ਇੰਨਾ ਕਿ ਕਿਸੇ 60 ਤੋਂ 78 ਰੁਪਏ ਤੱਕ ਹੈ, ਕਿਤੋਂ ਉਹਨਾਂ ਦਾ 100 ਤੱਕ ਹੈ ਜੀ। ਅਸੀਂ ਸਿੱਧੇ 1000 ਤੋਂ 2500 ਰੁਪਏ ਲਾਉਂਦੇ ਹਾਂ, ਔਰ ਇਹੀ ਚੀਜ਼ ਜਿਹੜੀ ਹੈ ਡਿਮਾਂਡ ਸਪਲਾਈ ਤੇ ਹੈ। ਹੁਣ ਵਰਲਡ ਦੇ ਵਿੱਚ ਜੇ ਇੰਡੀਆ ਇੱਕ ਪਾਵਰਫੁਲ ਸਟੇਟ ਬਣ ਰਿਹਾ ਹੈ ਤਾਂ ਇਸੇ ਕਰਕੇ ਬਣ ਰਿਹਾ ਕਿ ਸਾਡੀ ਜਿਹੜੀ ਕੰਜ਼ੰਪਸ਼ਨ ਹੈ, ਡਿਮਾਂਡ ਹੈ, ਇੱਥੇ ਡਿਮਾਂਡ ਹੈ, ਪਾਪੂਲੇਸ਼ਨ ਹੈ, ਦੂਜੇ ਕੰਟਰੀ ਪਾਪੂਲੇਸ਼ਨ ਘੱਟ ਹੈ, ਡਿਮਾਂਡ ਘੱਟ ਹੈ, ਉਹਨਾਂ ਦੀ ਪ੍ਰੋਡਕਸ਼ਨ ਹੈ, ਪ੍ਰੋਡਕਸ਼ਨ ਸੇਲ ਨਹੀਂ ਹੋ ਰਹੀ, ਔਰ ਸਾਡੀ ਮਾਰਕੀਟਿੰਗ ਹੋ ਰਹੀ ਹੈ। ਤੇ ਇਸ ਕਰਕੇ ਜਦੋਂ ਕਿ ਵਰਲਡ ਦੇ ਵਿੱਚ ਫੁੱਲ ਡਿਪਰੈਸ਼ਨ ਹੈ ਔਰ ਸਾਡੀ ਜਿਹੜੀ ਗਰੋਥ ਹੈਗੀ ਹੈ 7-8% ਹੋ ਰਹੀ ਹੈ ਅਜੇ ਤੱਕ ਵੀ, ਤੇ ਉਹ ਜੇ ਬੁਰੇ ਹਾਲਾਤਾਂ ਦੇ ਵਿੱਚ ਵੀ ਉਹ ਇਸੇ ਕਰਕੇ ਹੋ ਰਹੀ ਹੈ ਵੀ ਸਾਡੀ ਜਿਹੜੀ ਡਿਮਾਂਡ ਹੈ। ਜੇ ਇਸ ਤਰ੍ਹਾਂ ਅਸੀਂ ਇਹ ਟੈਕਸ ਲਾ ਦੇਵਾਂਗੇ ਤਾਂ ਸਾਡੀ ਜਿਹੜੀ ਮੈਕਸਿਮਮ ਜਿਹੜੀ ਹੈ ਪੰਜਾਬ ਵਿੱਚ ਜਿਹੜੀ ਹੈ ਚੱਲਣ ਵਾਲੀ ਕਲਾਸ ਹੈ ਉਹ ਮਿਡਲ ਕਲਾਸ ਹੈ, ਔਰ ਮਿਡਲ ਕਲਾਸ ਜੇ ਫੇਲਰ ਹੈ, ਜੇ ਅਸੀਂ ਉਹਦੀ ਜੇਬ ਵਿੱਚੋਂ ਪੈਸਾ ਕੱਢ ਲਵਾਂਗੇ ਤਾਂ ਫਿਰ ਜਿਹੜੀ ਸਾਡੀ ਇਕਨੋਮੀ ਆ ਉਹਦਾ ਬਿਲਕੁਲ ਪਤਾ ਦੇਖਿਆ ਜਾਵੇ। ਜਦੋਂ ਮਿਡਲ ਕਲਾਸ ਹੀ ਇਸ ਕੰਟਰੀ ਦੀ ਬੈਕਬੋਨ ਹੈ, ਸਾਡੇ ਸੂਬੇ ਖਾਸ ਤੌਰ ਤੇ ਪੰਜਾਬ ਦੀ ਜਿਹੜੀ ਬੈਕਬੋਨ ਹੈ ਉਹ ਮਿਡਲ ਕਲਾਸ ਹੈ। ਮਿਡਲ ਕਲਾਸ ਦੀ ਜੇ ਜੇਬ ਵਿੱਚੋਂ ਅਸੀਂ ਪੈਸੇ ਕੱਢ ਲਵਾਂਗੇ ਉਹਨਾਂ ਦੀ ਕੰਜ਼ੰਪਸ਼ਨ ਘਟੇਗੀ, ਉਹਦੇ ਨਾਲ ਪ੍ਰੋਡਕਸ਼ਨ ਘਟੇਗੀ, ਇੰਡਸਟਰੀ ਸਾਡੀ ਅੱਗੇ ਮਰੀ ਹੋਈ ਹੈ, ਇੰਡਸਟਰੀ ਬੈਠ ਜਾਏਗੀ, ਔਰ ਇਹਦੇ ਵਿੱਚ ਕੋਈ ਨਹੀਂ ਆ ਕੇ ਨੌਕਰੀ ਕਰਨ ਨੂੰ ਤਿਆਰ ਹੋਏਗਾ। ਜਦੋਂ ਸਾਡਾ ਟੈਕਸ ਇੰਨਾ ਲਾ ਦਿੱਤਾ ਤਾਂ ਕੋਈ ਇੰਡਸਟਰੀਅਲਿਸਟ ਨਹੀਂ ਆਏਗਾ, ਕਿਉਂਕਿ ਉਹਨੂੰ ਜਿਹੜੀ ਟੈਕਨੀਕਲ ਮੈਨਪਾਵਰ ਵੀ ਅੱਗੇ ਅਸੀਂ ਸੋਚ ਰਹੇ ਹਾਂ ਕਿ ਜਿਹੜੀ ਇੰਡਸਟਰੀ ਹੈਗੀ ਉਹ ਬਾਕੀ ਸਟੇਟਸ ਦੇ ਵਿੱਚ ਜਾ ਰਹੀ ਹੈ, ਹੁਣ ਤੇ ਆਪਾਂ ਬਿਲਕੁਲ ਹੀ ਉਹਨਾਂ ਵਾਸਤੇ ਜਿਹੜੇ ਹੈਗੇ ਦਰਵਾਜ਼ੇ ਇੱਕ ਤਰ੍ਹਾਂ ਨਾਲ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਸੋਢੀ ਤੁਸੀਂ ਪ੍ਰੋਫੈਸ਼ਨਲ ਹੈਗੇ ਹੋ, ਤੁਸੀਂ ਆਪਦੇ ਆਪ ਨੂੰ ਜੇ ਦੇਖ ਕੇ ਚੱਲੋ ਤੇ ਤੁਸੀਂ ਆਪਦੇ ਕੋਲੀਗਸ ਨੂੰ ਧਿਆਨ ਦੇ ਵਿੱਚ ਰੱਖ ਕੇ ਚੱਲੋ ਤੇ ਤੁਹਾਨੂੰ ਕਿੰਨਾ ਲੱਗਦਾ ਕਿ ਕਿੰਨਾ ਜਿਹੜਾ ਹੈਗਾ ਅਸਰ ਪਏਗਾ ਇਹਦੇ ਨਾਲ ਤੇ ਕਿੰਨਾ ਕਿ ਇਹ ਸੈਟੀਸਫੈਕਟਰੀ ਜਾਂ ਡਿਸਸੈਟੀਸਫੈਕਟਰੀ ਡਿਸੀਜਨ ਜਿਹੜਾ ਹੈਗਾ ਉਹ ਸਾਬਤ ਹੋ ਸਕਦਾ? ਮੈਡਮ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਜੇ ਸਰਕਾਰ ਨੂੰ ਪੈਸੇ ਦੀ ਲੋੜ ਹੈ ਤਾਂ ਟੈਕਸੇਸ਼ਨ ਇੱਕ ਤਰੀਕਾ ਹੈ ਰੈਵਨਿਊ ਜਨਰੇਟ ਕਰਨ ਦਾ, ਪਰ ਜਿਸ ਤਰ੍ਹਾਂ ਕਿ ਪਹਿਲਾਂ ਗੱਲ ਹੋਈ ਹੈ ਕਿ ਇਟ ਸ਼ੁੱਡ ਬੀ ਫੋਰ ਐਵਰੀਬਡੀ, ਜਾਂ ਤਾਂ ਸਾਰੇ ਤਬਕੇ ਤੇ ਟੈਕਸ ਲਾਇਆ ਜਾਏ। ਹੁਣ ਸਿਰਫ ਪ੍ਰੋਫੈਸ਼ਨਲ ਦਾ ਟੈਕਸ ਲਾ ਕੇ ਜੇ ਆਪਾਂ ਇਨਕਮ ਜਨਰੇਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਤੇ ਇੱਕ ਤਰ੍ਹਾਂ ਇਹ ਵੀ ਟੈਕਸ ਅਲਟੀਮੇਟਲੀ ਕਾਮਨ ਮੈਨ ਨੂੰ ਹੀ ਪਾਸ ਆਨ ਹੋਏਗਾ, ਪਹਿਲੀ ਗੱਲ। ਦੂਜੀ ਗੱਲ, ਜਿਹੜੇ ਪ੍ਰੋਫੈਸ਼ਨਲ ਹੈਗੇ ਨੇ ਉਹਨਾਂ ਨੂੰ ਆਲਰੇਡੀ ਬਥੇਰੀਆਂ ਪ੍ਰੋਬਲਮਸ ਹੈਗੀਆਂ, ਉਹਨਾਂ ਦੇ ਖਰਚੇ ਆਲਰੇਡੀ ਕਾਫੀ ਹੋ ਰਹੇ ਨੇ, ਐਕਸਪੈਂਸਿਸ ਵਧ ਰਹੇ ਨੇ, ਐਂਡ ਦੇ ਆਰ ਆਲਸੋ ਆਲਰੇਡੀ ਪੇਇੰਗ ਟੈਕਸਿਸ ਵੇਰੀਅਸ ਫਾਰਮਸ ਵਿੱਚ, ਫੋਰ ਐਗਜ਼ਾਮਪਲ ਇਨਕਮ ਟੈਕਸ ਹੈਗਾ, ਸਰਵਿਸ ਟੈਕਸ ਹੈ, ਵੈਟ ਹੈ,
ਤੇ ਮਲਟੀਪਲ ਟੈਕਸੇਸ਼ਨ ਆਲਰੇਡੀ ਹੋ ਰਹੀ ਹੈ ਰਾਈਟ ਸੋ ਇਹ ਹੋਰ ਇੱਕ ਟੈਕਸ ਐਕਸਟਰਾ ਐਡੀਸ਼ਨਲ ਉਹਨਾਂ ਤੇ ਬਰਡਨ ਹੋ ਜਾਂਦਾ ਹੈ ਤੇ ਜਿਸ ਤਰ੍ਹਾਂ ਕਿ ਸਭ ਦਾ ਓਪੀਨੀਅਨ ਹੈਗਾ ਕਿ ਜਿੰਨਾ ਟੈਕਸਿਸ ਵਧਣਗੇ ਉਹਨੇ ਪ੍ਰੋਫੈਸ਼ਨ ਵਾਸਤੇ ਵੀ ਔਖਾ ਹੁੰਦਾ ਜਾਏਗਾ ਆਪਣਾ ਇੱਕ ਇੰਡੀਪੈਂਡੈਂਟ ਪ੍ਰੈਕਟਿਸ ਕਰਨਾ ਜਾਂ ਆਪਣੀ ਇੱਕ ਇੰਡੀਪੈਂਡੈਂਟ ਆਫਿਸ ਸੈਟਅਪ ਕਰਨਾ ਉਸ ਦੇ ਨਾਲ ਡੈਫੀਨੇਟਲੀ ਉਹ ਕੋਈ ਹੋਰ ਐਵੇਨਿਊ ਲੱਭੇਗਾ ਕੋਈ ਹੋਰ ਸਟੇਟ ਲੱਭੇਗਾ ਹੈਰਾਨੀ ਵਾਲੀ ਗੱਲ ਇਹ ਹੈ ਕਿ ਤੁਹਾਡੇ ਸਟੇਟ ਤੇ ਜਿਹੜੇ ਸੈਂਟਰਲ ਗਵਰਨਮੈਂਟ ਦੇ ਇੰਪਲੋਈਜ਼ ਹੈਗੇ ਆ ਉਹਦੇ ਨਾਲ ਨਾਲ ਜਿਹੜਾ ਕਿ ਕੋਈ ਸੈਲਫ ਇੰਪਲੋਇਡ ਵੀ ਹੈ ਉਹਨੂੰ ਵੀ ਜਿਹੜਾ ਹੈਗਾ ਇਹ ਟੈਕਸ ਪੇ ਕਰਨਾ ਪਏਗਾ ਐਂਡ ਤੁਸੀਂ ਵੈਸੇ ਦੇਖੋ ਤਾਂ ਜੋ ਸੈਲਫ ਇੰਪਲੋਇਡ ਜਿਹੜਾ ਹੈਗਾ ਉਹਨੂੰ ਕੋਈ ਬੈਨੀਫਿਟ ਤੋਂ ਨਹੀਂ ਮਿਲਦਾ ਕੋਈ ਐਡੀਸ਼ਨ ਏਡ ਤਾਂ ਨਹੀਂ ਮਿਲਦੀ ਸਟੇਟ ਤੋਂ ਉਹ ਆਪਣਾ ਹੀ ਇਨਵੈਸਟਮੈਂਟ ਕਰ ਰਿਹਾ ਆਪਣੀ ਮਿਹਨਤ ਕਰਕੇ ਕਮਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ ਸੋ ਜੇ ਅਸੀਂ ਉਹਨੂੰ ਮਲਟੀਪਲ ਟੈਕਸੇਸ਼ਨ ਚ ਪਾ ਦੇਵਾਂਗੇ ਤਾਂ ਉਹਦੇ ਵਾਸਤੇ ਔਖਾ ਹੋ ਜਾਏਗਾ ਪਲੱਸ ਉਹ ਅੱਗੇ ਪਾਸ ਆਨ ਕਰਨ ਦੀ ਡੈਫੀਨੇਟਲੀ ਕੋਸ਼ਿਸ਼ ਕਰੇਗਾ ਉਹਦੇ ਰੇਟਸ ਇਨਕਰੀਜ਼ ਹੋ ਜਾਏਗਾ ਕੋਈ ਕੰਸਲਟੈਂਟ ਹੈਗਾ ਕੋਈ ਵਕੀਲ ਹੈ ਕੋਈ ਡਾਕਟਰ ਹੈ ਆਪਣੇ ਰੇਟ ਇਨਕਰੀਜ਼ ਕਰ ਲਏਗਾ ਅਗੇਨ ਕਾਮਨ ਮੈਨ ਵਾਸਤੇ ਉਹੀ ਪ੍ਰੋਬਲਮ ਆਏਗੀ ਉਹੀ ਜੋ ਆਪਣੇ ਦੋਨੋਂ ਪੈਨਲਿਸਟ ਨੇ ਪਹਿਲਾਂ ਕਿਹਾ ਕਿ ਜਿਹੜਾ ਮਿਡਲ ਮੈਨ ਹੈਗਾ ਇਹਦੇ ਥਰੂ ਫੇਰ ਜਿਹੜਾ ਹੈਗਾ ਉਹ ਮਿਡਲ ਮੈਨ ਹੀ ਐਟ ਦੀ ਐਂਡ ਮਿਡਲ ਕਲਾਸ ਵਾਲਾ ਹੀ ਅਫੈਕਟ ਹੁੰਦਾ ਦੇਖੋ ਜੀ ਇੱਕ ਸਿੰਪਲ ਮਿਡਲ ਮੈਨ ਮਿਡਲ ਕਲਾਸ ਮਿਡਲ ਕਲਾਸ ਰਾਈਟ ਮਿਡਲ ਕਲਾਸ ਦੀ ਗੱਲ ਕਰ ਰਿਹਾ ਆਪਾਂ ਇੱਕ ਸਿੰਪਲ ਇੱਕ ਜਿਹੜਾ ਪ੍ਰੋਫੈਸ਼ਨ ਇੱਕ ਸੈਲਫ ਜਿਹੜੇ ਮੈਂ ਇੰਪਲੋਇਡ ਦੀ ਗੱਲ ਕਰ ਰਹੀ ਹਾਂ ਇੱਕ ਬੜਾ ਹੀ ਸਿੰਪਲ ਪ੍ਰੋਫੈਸ਼ਨ ਹੈ ਫੋਟੋਗ੍ਰਾਫੀ ਅਗਰ ਲੈ ਕੇ ਚੱਲੀਏ ਦੂਜਾ ਇੱਕ ਪ੍ਰੋਫੈਸ਼ਨ ਹੈ ਤੁਸੀਂ ਡਿਜ਼ਾਈਨਿੰਗ ਜਿਹੜੀ ਹੈਗੀ ਉਹਦੇ ਵਿੱਚ ਚਲੇ ਜਾਓ ਤੇ ਉਹ ਹਰ ਇੱਕ ਜਿਹੜਾ ਕਾਮਨ ਮੈਨ ਹੈ ਜਾਂ ਜਿਹੜਾ ਮਿਡਲ ਕਲਾਸ ਦਾ ਜਿਹੜਾ ਬੰਦਾ ਹੈਗਾ ਉਹ ਇਹਨਾਂ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ ਮਗਰ ਜਿਹੜਾ ਹੈ ਕਿ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਜੋ ਕੋ ਉਹਦੇ ਤੇ ਅਗਰ ਅਸਰ ਪੈਂਦਾ ਤੇ ਉਹਦੇ ਰੇਟਸ ਵੱਧਦੇ ਨੇ ਤੇ ਉਹਦੇ ਨਾਲ ਜਿਹੜਾ ਹੈਗਾ ਉਹ ਅਸਰ ਪੈਂਦਾ ਰਾਈਟ ਕਿ ਇਸ ਨਾਲ ਤੁਹਾਡੇ ਹਿਸਾਬ ਨਾਲ ਜਿਵੇਂ ਦੋਵੇਂ ਗੈਸਟ ਨੇ ਪਹਿਲਾਂ ਵੀ ਐਗਰੀ ਕੀਤਾ ਤੁਹਾਨੂੰ ਲੱਗਦਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਸ ਇੰਡਸਟਰੀ ਦੀ ਅਸੀਂ ਵੇਟ ਕਰ ਰਹੇ ਹਾਂ ਬਹੁਤ ਦੇਰ ਤੋਂ ਵੇਟ ਕਰ ਰਹੇ ਹਾਂ ਕਿ ਕੋਈ ਬਾਹਰੋਂ ਆਏਗਾ ਤੇ ਆ ਕੇ ਇੰਡਸਟਰੀ ਲਗਾਏਗਾ ਤੁਹਾਨੂੰ ਲੱਗਦਾ ਕਿ ਉਹਦੇ ਤੇ ਇਹਦਾ ਅਸਰ ਪਏਗਾ ਉਹਦ੾ ਡੈਫੀਨੇਟਲੀ ਪਏਗਾ ਕਿਉਂਕਿ ਜਿਹੜੇ ਇੰਡਸਟਰੀਅਲਿਸਟ ਆਣਗੇ ਉਹਨਾਂ ਨੂੰ ਸੋਚਣਾ ਪਏਗਾ ਇਸ ਬਾਰੇ ਚ ਜਦੋਂ ਉਹਨਾਂ ਬੰਦੇ ਇੰਪਲੋਏ ਕਰਨੇ ਨੇ ਉਹਨਾਂ ਨੂੰ ਬੰਦੇ ਮਿਲਣੇ ਚਾਹੀਦੇ ਨੇ ਇੰਪਲੋਇਮੈਂਟ ਵਾਸਤੇ ਰਾਈਟ ਪਲੱਸ ਇਹ ਪੋਸਿਬਿਲਿਟੀ ਹੈਗੀ ਹੈ ਕਿ ਜਿਹੜੇ ਸੈਲਫ ਇੰਪਲੋਇਡ ਹੈ ਜਿਹੜੇ ਪਰਸਨਲ ਹੈਗੇ ਨੇ ਪ੍ਰੋਫੈਸ਼ਨਲ ਜਿਹੜੇ ਇੰਪਲੋਇਮੈਂਟ ਲੈ ਸਕਦੇ ਨੇ ਇੱਥੇ ਦੇ ਮੇ ਵਾਂਟ ਕਿ ਕਿਸੇ ਹੋਰ ਸਟੇਟ ਤੇ ਜਾਇਆ ਜਾਏ ਰਾਈਟ ਤੋਂ ਉਸ ਤੋਂ ਉਹਨਾਂ ਜਿਹੜੀਆਂ ਕਿ ਜੌਬਸ ਕ੍ਰੀਏਟ ਹੋਣ ਦੀ ਇੱਕ ਓਪਰਚੁਨਿਟੀ ਜਿਹੜੀ ਬਣ ਰਹੀ ਹੈ ਇਸ ਸਟੇਟ ਦੇ ਵਿੱਚ ਉਹ ਵੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਹੈਂਪਰ ਹੁੰਦੀ ਹੈ ਉਹਦੇ ਤੇ ਵੀ ਜਿਹੜੀ ਹੈਗੀ ਹੈ ਸੱਟ ਲੱਗਦੀ ਹੈ ਇੱਥੇ ਮੈਂ ਹੁਣੀ ਤੁਹਾਡੇ ਕੋਲ ਸਭ ਕੋਲ ਵਾਪਸ ਆ ਰਹੀ ਹਾਂ ਹੁਣ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਬ੍ਰੇਕ ਲੈਣ ਦਾ ਬ੍ਰੇਕ ਤੋਂ ਬਾਅਦ ਸਾਡੀ ਇਹ ਚਰਚਾ ਜਾਰੀ ਰਹੇਗੀ